ਦਾ ਰੋਡ ਮੈਪ ਆ ਜਿਹੜਾ ਇਹ ਬਹੁਤ ਵਧੀਆ ਉਹਨੇ ਤਾਂ ਦੱਸਤਾ ਕਹਿੰਦਾ ਪੈਸਾ ਇਕੱਠਾ ਕਰਨਾ ਕਹਿੰਦਾ ਤੁਸੀਂ ਪੈਸੇ ਨੂੰ ਲੁੱਟਦੇ ਹੋ ਪਿੱਠੂ ਏ ਚਰ ਵੀ ਚੱਲ ਮੰਗਟ ਤੂੰ ਵੀ ਆ ਜਾ ਜੰਗਲਾਂ 'ਚ ਹੀ ਬਣਿਆ ਹੋਇਆ ਗੁਰਦੁਆਰਾ ਸਾਹਿਬ ਰਾਹ ਵਧੀਆ ਤੁਰਨ ਨੂੰ ਪੁਰਾਣੇ ਜ਼ਮਾਨੇ ਦਾ ਰੱਖਿਆ ਸਾਰਾ ਕੁਛ ਵੱਡੇ ਵੱਡੇ ਆਂਡੇ ਹੁੰਦੇ ਹਾਂ ਵੀ ਅੜੀ ਛਤਰ ਮੁਰਗਾ ਤੂੰ ਕੌਣ ਬਹੁਤ ਬੜਾ ਬਣਿਆ ਹੋਇਆ ਆ ਜਾ ਤੈਨੂੰ ਜਵਾਬ ਆਈ ਯਾਰ ਆ ਗਿਆ ਬਾਬਾ ਜੀ ਦਾ ਹਾਥੀ ਤਲਾਬ ਹਾਂ ਜੀ ਕੰਪਾਸ ਹਾਂ ਜੀ ਮੁੜਨਾ ਵੀ ਆ ਜੰਗਲ ਆਇਆ ਪੂਰਾ ਜੰਗਲ ਹਜੇ ਕਰਿਆ ਹੋਇਆ ਹੈ ਉਹ ਖੜਾ ਹਿਰਨ ਚਲੋ ਜੀ ਚਲੋ ਫਿਰ ਐਡਵੈਂਚਰ ਕਰੋ ਅੱਜ ਉਹ ਛੱਡੋ ਜੀ ਰਿਪੋਰਟ ਨੂੰ ਕੰਢੇ ਨੇ ਧਿਆਨ ਨਾਲ ਰਸਤਾ ਹੈ ਨੀ ਅੱਗੇ ਦੇਖ ਲਓ ਜੇ ਰਸਤਾ ਮਿਲਦਾ ਕਿਤੇ ਚੱਲ ਵੀ ਚੱਲ ਰਾਹ ਬਣਾਉਂਦੇ ਜਾਓ ਆ ਜਾਓ ਹੁਣ ਤਾਂ ਪਏ ਗਏ ਰਾਹ ਆ ਜਾਓ ਮਾਂ ਨਿਕਲਿਆ ਉਹ ਆ ਜਾਓ ਉਹ ਨਹੀਂ ਲੱਗਦੇ ਆ ਜਾ ਕੱਪੜੇ ਪਛਾਣ ਕੇ ਦੇਖ ਲੈਣੇ ਅੱਜ ਵੀ ਕਿੱਥੇ ਕੋਲ ਗਿਆ ਪਟਕ ਗਏ ਹਾਂ ਹਾਂ ਲਿਆ ਤੇ ਚੱਲਦੀ ਆ ਨਾਲੇ ਹਾਂ ਉਹ ਆ ਜਾਓ ਛੇਤੀ ਛੇਤੀ
ਚੱਲ ਤਾਂ ਵਿਆਹ ਤੇ ਹੋਣਾ ਪਹਿਲੇ ਨਾ ਜੰਗਲਾਂ ਚ ਖੋਜੀਏ ਨਿਕਲੀਏ ਹੁਣ ਬਾਹਰ ਹਨਾ ਆਹ ਤਲਾਬ ਜਿਹਾ ਆ ਗਿਆ ਪਾਣੀ ਨਾ ਜੀ ਨਾ ਇੱਥੇ ਤਾਂ ਕੀ ਪੀਣਾ ਤਲਾਬ ਆਪਾਂ ਗਲਤ ਜੀ ਜਗ੍ਹਾ ਨਿਕਲੇ ਹਿਰਨਦਾ ਸਿੰਘ ਇੱਥੇ ਮੈਨੂੰ ਸ਼ੇਰਾਂ ਦੇ ਪੰਜੇ ਦੇ ਵੀ ਨਿਸ਼ਾਨ ਸ਼ੂਨ ਲੱਭੇ ਨੇ ਆਹ ਪਾਣੀ ਪੀਣ ਆਏ ਹੋਣਗੇ ਇੱਥੇ ਇੱਥੇ ਜਾਨਵਰ ਪਾਣੀ ਪੀਣ ਆਉਂਦੇ ਹੋਣਗੇ ਸ਼ੇਰ ਸ਼ੂਰ ਹਨਾ ਲੈ ਵੀ ਉੱਤੇ ਚੜ ਜਾਈਏ ਹੁਣ ਚਲੋ ਜੀ ਚਲੋ ਨਿਕਲੀ ਹੁਣ ਬਾਹਰ ਹਨਾ ਨਾ ਹਲੇ ਅੱਗੇ ਅੱਗੇ ਜਾ ਕੇ ਕੀ ਆ ਤਲਾਅ 'ਚ ਬੜੀ ਹੈ ਹੁਣ ਜੁੱਤੀ ਵੀ ਤਿਲਕਣੀ ਆ ਧਿਆਨ ਨਾਲ ਆਪਾਂ ਵੀ ਉਹ ਜਾਨਵਰਾਂ ਵਾਂਗੂ ਪਾਣੀ ਜੇ ਵੀ ਆਹ ਤੇ ਹੱਡ ਪਿਆ ਉਹ ਗੱਡਾ ਇਹਦੀ ਫੋਟੋ ਖਿੱਚ ਯਾਰ ਤੂੰ ਭਾਰੀ ਬਹੁਤ ਆ ਹੱਡ ਬਸ ਆ ਜਾ ਮਾਗੜ ਕਿਵੇਂ ਲੱਗ ਰਿਹਾ ਫਿਰ ਰਾਹ ਨੀ ਲੱਭ ਰਿਹਾ ਹੁਣ ਪਤਾ ਨੀ ਯਾਰ ਇੱਧਰੋਂ ਨੀ ਸੀ ਆਏ ਇਹ ਤਾਂ ਅਰਜੇ ਜੇ ਗਏ ਆਪਾਂ ਹਾਂ ਮੈਨੂੰ ਲੱਗਦਾ ਆਪਾਂ ਫੇਰ ਪਿੱਛੇ ਨੂੰ ਚਲੇ ਗਏ ਆ ਗਿਆ ਰਾਹ ਅੱਗੇ ਆ ਗਿਆ ਧਿਆਨ ਨਾਲ ਥਿਰ ਬਚਾ ਕੇ ਕੰਡੇ ਨੇ ਅੜਦੇ ਗਏ ਸੀ ਕੰਡਿਆਂ 'ਚ ਅੜਦੇ ਗਏ ਸੀ ਆਇਓ ਵੀ ਆਇਓ ਫਸ ਤਾਂ ਨਹੀਂ ਗਿਆ ਗਗਨ ਹੋਰ ਯਾਰ ਹਾਂਜੀ ਆ ਗਏ ਜੀ ਆ ਗਏ ਫਸ ਗਏ ਜੀ ਬੰਦਾ ਫਸ ਗਿਆ ਸਾਡਾ ਬਾਹਰ ਅਸੀਂ ਨਿਕਲੇ ਹੁਣ ਚੱਲੇ ਹਾਂ ਜੀ ਵਾਪਸ ਬਹੁਤ ਭਟਕ ਗਏ ਜੰਗਲਾਂ 'ਚ ਹੁਣ ਬਸ ਹੋ ਗਈ ਪੂਰੀ